ਵੈਲਕਮ ਬੈਕ ਟੂ ਮਾਈ ਚੈਨਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕੁਝ ਕੰਮ ਹੈਗੇ ਸੀ ਜਿਹੜੇ ਮੇਰੇ ਪੈਂਡਿੰਗ ਪਏ ਸੀ 2-4 ਦਿਨਾਂ ਤੋਂ, ਉਹ ਮੈਂ ਕਰਨ ਜਾ ਰਿਹਾ। ਸਿੰਗਲ ਦੇ ਯਾਨੀ $1 ਦੇ ਜਿਹੜੇ ਨੋਟ ਹੈਗੇ ਮੇਰੇ ਕੋਲ ਥੋੜ੍ਹੇ ਜਿਹੇ ਇਕੱਠੇ ਹੋ ਗਏ, ਉਹ ਮੈਂ ਬੈਂਕ 'ਚ ਦੇਣੇ ਆ ਅਤੇ ਉਹਦੇ ਵਾਸਤੇ ਮੈਂ ਬੈਂਕ ਜਾਊਂਗਾ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਮੈਂ ਦਿਖਾ ਸਕਾਂ ਇੱਥੋਂ ਦੀ ਬੈਂਕ ਕਿਵੇਂ ਦੀ ਹੈ। ਮੈਂ ਸ਼ਾਇਦ ਵੀਡੀਓ ਨਾ ਬਣਾ ਸਕਾਂ, ਇੱਕ ਫੋਟੋ ਕਲਿੱਕ ਕਰਕੇ ਸਾਰੀ ਬੈਂਕ ਦੀ, ਜਿਵੇਂ ਵਾਈਡ ਐਂਗਲ ਦੇ ਵਿੱਚ ਫੋਟੋ ਕਲਿੱਕ ਕਰਕੇ ਉਹ ਮੈਂ ਜ਼ਰੂਰ ਅਪਲੋਡ ਕਰ ਦੇਵਾਂਗਾ। ਨਾਲ ਹੀ ਫੋਰ ਸਿਕਿਉਰਿਟੀ ਰੀਜ਼ਨ ਮੈਂ ਨਹੀਂ ਦਿਖਾ ਸਕਦਾ, ਜਿਵੇਂ ਬੈਂਕ ਦੀ ਵੀਡੀਓ ਅੰਦਰੋਂ ਨਹੀਂ ਬਣਾ ਸਕਦਾ, ਹੈ ਨਾ। ਠੀਕ ਹੈ ਜੀ, ਪਹਿਲਾਂ ਬੈਂਕ ਜਾਂਦੇ ਹਾਂ, ਉਸ ਤੋਂ ਬਾਅਦ ਇੱਕ ਦੋ ਹੋਰ ਕੰਮ ਹੈਗੇ ਉਹ ਵੀ ਕਰਾਂਗੇ ਅੱਜ, ਅਤੇ ਮੈਂ ਤੁਹਾਨੂੰ ਸਾਰਾ ਨਾਲ ਦਿਖਾਉਂਦਾ ਜਾਵਾਂਗਾ ਕੀ ਪ੍ਰੋਸੈਸ ਹੈਗਾ, ਕਿਵੇਂ ਹੁੰਦੇ ਨੇ, ਕਿਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ, ਸਾਰਾ ਕੁਛ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਚੱਲਦੇ ਹਾਂ ਆਪਾਂ ਬੈਂਕ। ਅੱਜ ਦੀ ਵੀਡੀਓ ਜਿੰਨੀ ਵੀ ਮੈਂ ਰਿਕਾਰਡ ਕਰਾਂਗਾ ਮੈਂ 4K 'ਚ ਕਰਾਂਗਾ, ਕਿਉਂਕਿ ਪਹਿਲਾਂ ਜਿੰਨੀ ਵੀ ਵੀਡੀਓ ਮੈਂ ਰਿਕਾਰਡ ਕਰਦਾ ਹੈਗਾ 1080 ਤੇ ਕਰਦਾ, ਤੇ ਇਹ ਵਾਲੀ ਵੀਡੀਓ ਜਿਹੜੀ ਹੈਗੀ ਇਹ ਮੈਂ 4K ਤੇ 30 FPS ਤੇ ਰਿਕਾਰਡ ਕਰਾਂਗਾ। ਇਹ ਸਾਰਾ ਵਲੌਗ 4K ਦੇ ਵਿੱਚ ਰਿਕਾਰਡ ਹੋਏਗਾ। ਤੁਸੀਂ ਕੁਆਲਿਟੀ ਦੇਖਣਾ ਵੀਡੀਓ ਦੀ ਤੇ ਪਲੀਜ਼ ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਆ ਰਹੀ ਹੈ। ਠੀਕ ਹੈ ਜੀ। ਮੈਂ ਨਾ ਜਾ ਰਿਹਾ ਸੀ ਰਸਤੇ ਦੇ ਵਿੱਚ, ਤੇ ਜਾਂਦੇ ਮੈਨੂੰ ਇੱਥੇ ਨਾ ਜਿਹੜੇ ਟਰੀ ਹੁੰਦੇ ਨੇ ਨਾ ਉੱਤੇ ਲੱਗਦੇ ਨੇ, ਕੀ ਕਹਿੰਦੇ ਨੇ ਉਹਨੂੰ, ਕ੍ਰਿਸਮਸ ਆ ਰਿਹਾ, ਤੇ ਸਨੋ ਟਰੀ ਹੁੰਦੇ ਆ। ਸਨੋ ਟਰੀ ਇੱਥੇ ਮੈਨੂੰ ਮਿਲ ਗਏ। ਇੱਥੇ ਸ਼ਾਪ ਹੈਗੀ ਸੀ ਜਿਹੜੀ ਸਨੋ ਟਰੀ ਦੀ, ਮੈਂ ਵੇਖੀ ਜਾਂਦੇ ਸੋ ਮੈਂ ਰੁਕ ਗਿਆ। ਮੈਂ ਕਿਹਾ ਚਲੋ ਪੁੱਛਦੇ ਹਾਂ ਇਹਦੇ ਬਾਰੇ ਵੀ ਆਪਾਂ ਨੂੰ, ਵੀ ਇਹ ਪ੍ਰਾਈਸ ਕਿੱਦਾਂ ਦਾ ਹੈ, ਕੀ ਹਿਸਾਬ ਕਿਤਾਬ ਹੁੰਦਾ ਹੈ, ਕਿਸ ਤਰ੍ਹਾਂ, ਸਾਰੀ ਡਿਟੇਲ ਆਪਾਂ ਲਵਾਂਗੇ। ਸਨੋ ਟਰੀ ਜਿਹੜੇ ਕ੍ਰਿਸਮਸ 'ਤੇ ਆਪਾਂ ਸਜਾਉਂਦੇ ਆ ਨਾ, ਕਈ ਲੋਕ ਉਹਨੂੰ ਆਪਣੇ ਤਰੀਕੇ ਦੇ ਨਾਲ ਕਰਦੇ ਨੇ, ਉਹਨੂੰ ਡੈਕੋਰੇਸ਼ਨ, ਕੋਈ ਉਹ ਲੜੀਆਂ ਲਗਾਉਂਦਾ ਆਪਣੇ ਉਹਦੀਆਂ ਲਾਈਟ ਵਾਲੀਆਂ, ਕੋਈ ਕਿੱਦਾਂ ਕੋਈ ਉਹਦੇ 'ਤੇ ਸਨੋ ਵਾਲੀ ਜਿਸ ਤਰ੍ਹਾਂ ਉਹ ਲਿਆ ਕੇ ਕਈ ਚੀਜ਼ਾਂ ਉਹ ਲਗਾਉਂਦੇ ਆ, ਅਤੇ ਉਹਨੂੰ ਬੜੇ ਤਰੀਕੇ ਦੇ ਨਾਲ ਡੈਕੋਰੇਟ ਕੀਤਾ ਜਾਂਦਾ। ਬਟ ਪਹਿਲਾਂ ਉਹ ਟਰੀ ਜਿਹੜਾ ਖਰੀਦਣਾ ਪੈਂਦਾ ਹੈ ਕ੍ਰਿਸਮਸ ਵਾਸਤੇ। ਸੋ 25 ਤਰੀਕ ਨੂੰ ਦਸੰਬਰ ਦੇ ਵਿੱਚ ਕ੍ਰਿਸਮਸ ਹੁੰਦਾ। ਹਾਂਜੀ, ਪੁੱਛਦੇ ਆਪਾਂ ਪ੍ਰਾਈਸ, ਅਤੇ ਲੈਣਾ ਤਾਂ ਹੈ ਨਹੀਂ ਮੈਂ ਉੱਦਾਂ, मैं की करना ना लेके। So how much price this one? So for this one, all price same or different? No, they're going to be different prices. Different price. Just depending on the size of the tree. Okay. So there's different types of tree. We have a Douglas tree, we have a Nordman and a Noble. So the way that you tell the difference is by the leaves. Oh. So if you look at this one right here, it's green on the top, but then when you pick it up, there's silver on the bottom. Okay, what size this one? So this one, bring the stick. 8 feet. If this one is 7 to 8 feet. 8 feet. 7 to 8 feet. So for something like this, let's see what we're looking at. So Nordman, 7 to 8 feet. We're looking at $145 plus tax. But let's say you want something cheaper that's still the same size. You will go for like a Douglas. Small one. No, you can go for the same size, but just a different type of tree. Oh, okay. So that would be a Douglas, and that would be cheaper. So that's what makes it expensive. That it's green on the top, and then you pick it up, and it's silver on the back. Okay. Like what kind of, your type of taste and things like that. Yeah, these ones, the branches are more wide. Okay. So I'll tell you right here, this is the Noble. If you look at the branches, they're more straight and they kind of stick up. ਆਪਾਂ ਨੂੰ ਨਾ ਵੇਖਣ 'ਚ ਲੱਗਦੇ ਨੇ ਸਾਰੇ ਸੇਮ ਹੈ, ਬਟ ਉਹਨਾਂ ਦੇ ਨਾ ਪੱਤੇ ਵੱਖਰੇ ਵੀ ਹੈਗੇ ਆ। ਕਿਸੇ ਦੇ ਪੱਤੇ ਮੋਟੇ ਹੈ, ਕਿਸੇ ਦੇ ਬਰੀਕ ਹੈ, ਸਾਰਿਆਂ ਦੇ ਨੇ ਡਿਜ਼ਾਈਨ ਵੱਖਰੇ ਆ। ਵੇਖਣ ਦੇ 'ਚ ਦੂਰੋਂ ਐਂ ਲੱਗਦਾ ਵੀ ਸਾਰੇ ਸੇਮ ਹੈਗੇ ਆ, ਪਰ ਇਸ ਤਰ੍ਹਾਂ ਨਹੀਂ ਹੈਗਾ। ਤੇ ਇੱਕ ਸਨੋ ਟਰੀ ਵੀ ਹੁੰਦੇ ਆ, ਉਹ ਵੀ ਆਪਾਂ ਦੇਖਦੇ ਆ। ਸਨੋ ਟਰੀ ਇੱਥੇ ਹੈਗੇ ਆ, ਆ ਵੇਖੋ
These are the trees. This is where they flock them with the This is artificial. This is yeah. okay. It's artificial, and then if you come over here. This is where we flock them with this machine. Okay. Very nice. Very nice. Then we'll put the tree right here, flock it, and then once we do that, we'll move it over there and let it sit for 24 hours. With this machine here, with the hose. Yeah, so we spray it and then put it over there 24 hours, so it can stick. Yes. And then after they come pick up and then take it to the house. Okay. Nice, nice. Very nice. So For this one? these are all trees, same thing. These are Douglas trees, but these are the bigger ones. These, if you look over there, we have like 8 to 9 feet, 9 to 10, all the way up to like 11 feet. And then when somebody comes and they want it, we'll cut all the string off, pick it up, I'll take it over there, I'll cut it with the chainsaw, I'll cut all this with the chainsaw, and I'll get the stand and I'll put a stand on it, pick it up, and then put it in the truck, and then take it home. And then all of these they're all original trees. ਤੇ ਆਹ ਵਾਲੇ ਟਰੀ ਹੈਗੇ ਆ ਪਹਿਲਾਂ ਇਸ ਤਰ੍ਹਾਂ ਆਂਦੇ ਹੈਗੇ ਆ, ਇਹਦੇ ਵਿੱਚ ਲਪੇਟੇ ਹੁੰਦੇ ਆ ਇਸ ਤਰ੍ਹਾਂ ਕਰਕੇ ਨਾ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਉੱਥੇ ਖੋਲਦੇ ਨੇ, ਉੱਥੇ ਪਰੇ ਖੋਲ ਕੇ ਸਟੈਂਡ ਲਗਾਉਂਦੇ ਆ ਥੱਲੇ, ਸਟੈਂਡ ਲਗਾਉਣ ਤੋਂ ਬਾਅਦ ਉਹਨਾਂ ਨੂੰ ਪੂਰਾ ਖੋਲ ਕੇ ਤਿਆਰ ਕੀਤਾ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਸਨੋ ਟਰੀ ਹੁੰਦੇ ਨੇ ਉਹ ਉੱਥੇ ਸਪਰੇਅ ਕੀਤੀ ਜਾਂਦੀ ਹੈ, ਸਪਰੇਅ ਕਰਕੇ ਉਹਨੂੰ 24 ਘੰਟੇ 24 ਆਵਰਸ ਰੱਖ ਦਿੰਦੇ ਆ, ਉਸ ਤੋਂ ਬਾਅਦ ਉਹਨੂੰ ਤਿਆਰ ਕੀਤਾ ਜਾਂਦਾ, ਫਿਰ ਸੇਲ ਕੀਤਾ ਜਾਂਦਾ 24 ਆਵਰਸ ਤੋਂ ਬਾਅਦ ਉਹਨੂੰ ਸੇਲ ਕਰ ਸਕਦੇ ਆ, ਕਿਉਂਕਿ ਉਹ ਨਾ ਜਿਹੜਾ ਉਹਦੇ ਤੇ ਸਪਰੇਅ ਕਰਦੇ ਨੇ ਜਿਹੜੀ ਚੀਜ਼ ਉਹ ਜੰਮ ਜਾਂਦੀ ਹੈ, ਫਿਰ ਉਹ ਸੇਲ ਕਰ ਸਕਦੇ ਨੇ। ਸੋ ਇਸ ਤਰ੍ਹਾਂ ਪਹਿਲਾਂ ਆਉਂਦੇ ਨੇ, ਰੈਡੀ ਹੋਣ ਤੋਂ ਪਹਿਲਾਂ ਇੱਦਾਂ ਹੁੰਦੇ ਨੇ, ਫਿਰ ਉਹਨਾਂ ਨੂੰ ਉਹਦੇ ਸਟੈਂਡ ਲਾ ਕੇ ਉਹਦਾ ਸਾਈਜ਼ ਵਗੈਰਾ ਰੱਖਿਆ ਜਾਂਦਾ, ਸਾਈਜ਼ ਦੇ ਅਕੋਰਡਿੰਗ ਹੀ ਪ੍ਰਾਈਸ ਹੁੰਦਾ, ਜੋ ਦੱਸਿਆ ਸੀਗਾ 7 ਤੋਂ ਲੈ ਕੇ 8 ਤੱਕ, 7 to 8 ਫੀਟ ਜਿਹੜਾ ਹੈਗਾ ਉਹ ਹੈਗਾ 145 ਬਿਫੋਰ ਟੈਕਸ, ਤੇ ਬਾਕੀ ਤੁਸੀਂ ਆਈਡੀਆ ਲਗਾ ਹੀ ਲਓ, ਹਰੇਕ ਦਾ ਸਾਈਜ਼ ਦੇ ਅਕੋਰਡਿੰਗ ਪ੍ਰਾਈਸ ਹੈਗਾ, ਠੀਕ ਹੈ ਜੀ। ਸੋ ਮੈਂ ਇੱਥੇ ਆਇਆ ਸੀ, ਮੈਂ ਵੇਖ ਲਿਆ ਤੇ ਮੈਂ ਕਿਹਾ ਚਲੋ ਜਾ ਕੇ ਸ਼ੇਅਰ ਕਰਦੇ ਹਾਂ, ਵੀਡੀਓ ਬਣਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ। ਬਾਕੀ ਉਹ ਜਿਹੜਾ ਮੁੰਡਾ ਹੈਗਾ ਬੜਾ ਵਧੀਆ ਉਹਦਾ ਨੇਚਰ ਹੈਗਾ, ਉਹਨੇ ਬੜੇ ਤਰੀਕੇ ਨਾਲ ਹਰ ਚੀਜ਼ ਸਮਝਾਈ ਹੈ ਤੇ ਦੱਸੀ ਹੈ, ਉਹਦਾ ਵੀ ਬਹੁਤ ਬਹੁਤ ਥੈਂਕ ਯੂ ਜਿਹਨੇ ਇੰਨਾ ਟਾਈਮ ਦਿੱਤਾ ਆਪਾਂ ਨੂੰ, ਕਿਉਂਕਿ ਉਹ ਬਿਜੀ ਸੀਗਾ, ਕੰਮ ਕਰ ਰਿਹਾ ਸੀਗਾ। ਤੇ ਮੈਂ ਇੱਥੋਂ ਹੁਣ ਜਾ ਰਿਹਾ ਬੈਸਟ ਬਾਏ, ਠੀਕ ਹੈ। ਬਾਕੀ ਤੁਸੀਂ ਕਾਰ ਵੇਖ ਹੀ ਲਈ ਹੈ ਮੇਰੀ ਸਟਾਰਟਿੰਗ ਵੀਡੀਓ ਦੇ ਵਿੱਚ, ਜੋ ਕਿ ਬਹੁਤ ਜ਼ਿਆਦਾ ਗੰਦੀ ਹੋ ਗਈ ਹੈ, ਕਿਉਂਕਿ ਇੱਥੇ ਨਾ ਸਨੋ ਨਹੀਂ ਓਸ ਪੈਂਦੀ ਹੈ, ਉਸ ਦੇ ਨਾਲ ਉਹ ਕਾਰ ਪੂਰੀ ਗਿੱਲੀ ਹੋ ਜਾਂਦੀ ਹੈ, ਜਦੋਂ ਕਿਤੇ ਜਾਣਾ ਤਾਂ ਥੋੜ੍ਹਾ ਜਿਹਾ ਮਿੱਟੀ ਘੱਟਾ ਵੀ ਪੈ ਜਾਏ ਤਾਂ ਗੰਦੀ ਹੋ ਜਾਂਦੀ ਹੈ। ਸੋ ਮੈਂ ਹੁਣ ਪਹਿਲਾਂ ਕਾਰ ਵਾਸ਼ ਕਰਾ ਲਵਾਂਗਾ ਫਟਾਫਟ, ਠੀਕ ਹੈ, ਉਸ ਤੋਂ ਬਾਅਦ ਜਾਵਾਂਗਾ ਬੈਸਟ ਬਾਏ। ਮੈਂ ਕੋਈ ਚੀਜ਼ ਆਰਡਰ ਕੀਤੀ ਹੈ ਤੇ ਉਹ ਮੈਂ ਜਾ ਕੇ ਲੈਣਾ ਹੈਗਾ, ਮੇਰਾ ਆਰਡਰ ਰੈਡੀ ਹੈ, ਮੈਨੂੰ ਮੈਸੇਜ ਆ ਗਿਆ ਸੀ, ਠੀਕ ਹੈ ਜੀ। ਬਾਕੀ ਤੁਸੀਂ ਵੀਡੀਓ ਵੇਖ ਰਹੇ ਹੋ ਇੱਥੋਂ ਤੱਕ, ਤੇ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਬਾਕੀ ਆਪਾਂ ਹੁਣ ਮਿਲਾਂਗੇ ਬੈਸਟ ਬਾਏ ਜਾ ਕੇ।